Come on, come on.
ਸਤਿੰਦਰ ਨੇ ਬਾਕੀ ਨੇ ਤੋਂ ਸਾਡਾ ਜੀ ਕਾਗਜ਼ ਬਖਸ਼ੀਤ ਹੈ ਦਿਲੋਂ ਮਸਕੂਰ ਆਪ ਜੀ ਦੇ ਇੱਕ ਸ਼ਬਦ ਆਪ ਜੀ ਦੀ ਨਜ਼ਰ ਹੋ ਰਹੇ ਤਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਰਾਮ ਕਲੀ ਰਾਗ ਵਿੱਚ ਆਕਮਾਨ ਰਚਨਾ ਲਿਖਦੇ ਨੇ ਜਿਹੜੇ ਸਾਡਾ ਮਨੁੱਖੀ ਜਿਸਮ ਹੈ ਸਰੀਰ ਹੈ ਜਿਸ ਤੇ ਮਨੁੱਖ ਨੂੰ ਡਾਢਾ ਮਾਣ ਹੈ ਤਕੱਬਰ ਹੈ ਖੁਦੀ ਹੈ ਅਹੰਕਾਰ ਹੈ ਨਿਸੰਦੇਹ ਮਨੁੱਖ ਨੂੰ ਇਸ ਜਿਸਮ ਨੂੰ ਸਭ ਤੋਂ ਜ਼ਿਆਦੀਆਂ ਸਹੂਲਤਾਂ ਨੇ ਸੰਸਾਰ ਦੇ ਵਿੱਚ ਸਭ ਤੋਂ ਜ਼ਿਆਦਾ ਸੁੱਖ ਆਰਾਮ ਧੀਆਂ ਪੁੱਤਰ ਧਨ ਦੌਲਤ ਐਸ਼ੋ ਇੱਜ਼ਤ ਸ਼ੋਹਰਤ ਇਤਿਆਦਿਕ ਇਸ ਸੰਸਾਰ ਦੇ ਜਲ ਥਲ ਤੇ ਮਈਏ ਵਿੱਚ ਮਨੁੱਖ ਨੂੰ ਸਭ ਤੋਂ ਜ਼ਿਆਦਾ ਅਕਲੇ ਸਮਝਦਾਰ ਜ਼ਹੀਨ ਹੈ ਇਸ ਜੇ ਹੋਰ ਕੋਈ ਨਹੀਂ ਤੇ ਪਾਤਸ਼ਾਹ ਤੀਸਰੀ ਪਾਤਸ਼ਾਹੀ ਤੀਸਰੇ ਗੁਰੂ ਨਾਨਕ ਝੰਡੋੜਦੇ ਨੇ ਮਨੁੱਖ ਨੂੰ ਉਹ ਖਾਤਰ ਤੇ ਆਪਣੇ ਆਪ ਨੂੰ ਦੇ ਨੇ ਪਰ ਨਸੀਹਤ ਸਾਨੂੰ ਦੇ ਰਹੇ ਇਹ ਫਿਰ ਇੱਕ ਗੁਰੂ ਤੇ ਪੂਰਾ ਹੈ ਤੇ ਅਸੀਂ ਸਾਰੇ ਅਧੂਰੇ ਹਾਂ ਅਧੂਰਿਆਂ ਲਈ ਇਹ ਸ਼ਬਦ ਹੈ ਦੁਨੀਆਂ ਭਰ ਦੇ ਵਿੱਚ ਲੋਕ ਬੜੇ ਬੜੇ ਸਰਕਾਰੀ ਅਦਾਰੇ ਲਿਮਿਟਡ ਅਦਾਰੇ ਬੈਂਕਾਂ ਦੇ ਅਦਾਰੇ ਬਹੁਤ ਬਹੁਤ ਧਨੀ ਸਰਮਾਏਦਾਰ ਆਬਾਦੀ ਇਤਿਹਾਸਕ ਅਜਿਹੇ ਲੱਖਾਂ ਲੋਕ ਸਾਲ ਬਾਅਦ ਲੇਖਾ ਜੋਖਾ ਕਰਦੇ ਨੇ ਸ਼ਾਇਦ ਇਕੱਤੀ ਮਾਰਚ ਨੂੰ ਆਡਿਟ ਕਰਨਾ ਕਹਿੰਦੇ ਨੇ ਮਨੁੱਖ ਬੜਾ ਸਿਆਣਾ ਹੈ ਜੇ ਕਦੇ ਉਹ ਖੱਟ ਗਿਆ ਤੇ ਉਹ ਕਹਿੰਦਾ ਮੇਰੀ ਅਕਲ ਹੈ ਇਹ ਮੇਰੀ ਸਿਆਣਪ ਹੈ ਮੈਂ ਡਾਢੀ ਮਿਹਨਤ ਕੀਤੀ ਹੈ ਜਿਸ ਨੂੰ ਘਾਟਾ ਪੈ ਗਿਆ ਤੇ ਉਹ ਅਕਾਲ ਪੁਰਖ ਤੇ ਸੁਣ ਦਿੰਦਾ ਹੈ ਪਾਤਸ਼ਾਹ ਕਹਿੰਦਾ ਤੂੰ ਇਹ ਮਨੁੱਖ ਕਿਤਨੇ ਹਿਸਾਬ ਕਿਤਾਬ ਕਰਦਾ ਹੈ ਦੁਨੀਆਂ ਭਰ ਦੇ ਉਸਦੇ ਲੇਖੇ ਜੋਖੇ ਕਰਦਾ ਹੈ ਗਿਣਤੀਆਂ ਮਿਣਤੀਆਂ 'ਚ ਲੱਗਦਾ ਹੈ ਅਕਾਊਂਟ ਕਰਦਾ ਸਾਰਾ ਕੁਛ ਤੇ ਕਦੀ ਇਸ ਸਰੀਰ ਨੂੰ ਥੱਕੇ ਇਸਦਾ ਜੇਖਾ ਜੋਖਾ ਕੀਤਾ ਇਹ ਸਰੀਰ ਮੇਰਿਆ ਇਸ ਜਗ ਮੈਂ ਆਏ ਕਹਿ ਕਿਆ ਤੁਧ ਕਰਮ ਕਮਾਇਆ ਕਿ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜਗ ਮੈਂ ਆਇਆ ਪਾਤਸ਼ਾਹ ਸਾਨੂੰ ਨਸੀਹਤ ਦਿੰਦੇ ਨੇ ਤਾੜਨਾ ਕਰਦੇ ਨੇ ਕੜਿਆਂ ਦਾ ਤੀਰ ਸ਼ਬਦ ਛੱਡਦੇ ਨੇ ਕਦੀ ਇਹ ਵੀ ਹਿਸਾਬ ਕਿਤਾਬ ਲੈ ਲੈ ਜੋ ਸੀਮਤ ਜ਼ਿੰਦਗੀ ਹੈ ਬੇਸ਼ਕੀਮਤੀ ਹੈ ਪਤਾ ਨਹੀਂ ਇਸ ਕੱਚੀ ਗਦਰੀ ਦੀ ਕਿਸ ਗਲੀ ਚ ਸ਼ਾਮ ਹੋ ਜਾਣੀ ਹੈ ਇਸ ਬਾਰੇ ਕਦੇ ਸੋਚਿਆ ਹੈ ਇਹ ਸ਼ਬਦ ਸਾਨੂੰ ਪਤਾ ਹੈ